ਡਾਕਟਰ ਵਿਕਰਮ ਸੋਹੀ ਦੀ ਸ਼ਹੀਦ ਭਗਤ ਸਿੰਘ ਨੂੰ ਸਮਰਪਿਤ ਕਵਿਤਾ ਹੈ ਸੂਰਜ ਦੀ ਦਾਸਤਾਂ ਸਮਾਂ ਨਹੀਂ ਆਉਂਦੀ ਤੇਰੀ ਗੱਲ ਕਿੱਥੋਂ ਸ਼ੁਰੂ ਕਰਾਂ ਤੇਰੀ ਅਗ ਦੀ ਦਾਸਤਾਂ ਦਾ ਆਗਾਜ਼ ਕਿੱਥੋਂ ਕਰਾਂ ਪਰ ਫਿਰ ਸੋਚਦਾ ਹਾਂ ਕਿ ਹਰ ਅਗ ਦੀ ਦਾਸਤਾ ਤਾਂ ਇੱਕ ਚਿਣਗ ਤੋਂ ਹੀ ਸ਼ੁਰੂ ਹੁੰਦੀ ਹੈ ਤੇ ਮੈਂ ਸੁਣਿਆ ਹੈ ਕਿ ਤੇਰੀ ਚਿਣਗ ਤਾਂ ਇੱਕ ਗੁਲਾਮ ਗਰਬ ਤੋਂ ਸ਼ੁਰੂ ਹੋਈ ਸੀ ਜਦ ਸੀਤ ਗਰਭ ਵਿੱਚ ਅੱਗ ਪੁੱਭਾਂ ਮਾਰ ਕੇ ਰੋਈ ਸੀ ਤੇ ਤੇਰੇ ਕੱਚੇ ਅੰਗਾਂ ਨੂੰ ਬੜੀ ਨਮੋਸ਼ੀ ਹੋਈ ਸੀ ਤੇਰੇ ਅੱਧ ਬਣੇ ਦਿਲ ਨੂੰ ਜਦ ਤੇਰੀ ତਰਤੀ ਦੀ ਪੀੜ ਛੋਈ ਸੀ ਤੇ ਫਿਰ ਪਤਝੜਾਂ ਦੀ ਰੁੱਤ ਵਿੱਚ ਇੱਕ ਦਿਨ ਵਿਧਵਾ ਦੇ ਦਿਲ ਵਾਂਗ ਭਾਰਾ ਹੋਇਆ ਗਰਭ ਤੇਰੇ ਤੋਂ ਸੁਰਖਰੂ ਹੋ ਗਿਆ ਉਸ ਦਿਨ ਪਹਿਲੀ ਵਾਰ ਹਵਾ ਦੀ ਜੇਲ੍ਹ ਚ ਕੈਦ ਹੋਇਆ ਇੱਕ ਰੁੱਖ ਹੱਸਿਆ ਸੀ ਤੇ ਹਵਾ ਤੋਂ ਡਰਦੇ ਨੇ ਆਪਣੇ ਹੈਰਾਨ ਪੱਤਿਆਂ ਤੱਕ ਨੂੰ ਇਸ ਖੁਸ਼ੀ ਦਾ ਰਾਜ਼ ਨਾ ਦੱਸਿਆ ਸੀ ਖੁਸ਼ ਹੁੰਦਾ ਵੀ ਕਿਉਂ ਨਾ ਧਰਤੀ ਦੇ ਜਾਇਆਂ ਨੂੰ ਧਰਤੀ ਦੇ ਰਹਿਬਰਾਂ ਦੀ ਕਨਸੋਈ ਹੋ ਹੀ ਜਾਂਦੀ ਹੈ ਖੁਸ਼ਬੂ ਦੇ ਵੰਜਾਰਿਆਂ ਨੂੰ ਵੇਖ ਕੇ ਖੁਸ਼ਬੂ ਭਾਵੇਂ ਬਹਿਸ਼ਤਾਂ ਦੀ ਹੋਵੇ ਖਲੋਈ ਜਾਂਦੀ ਹੈ ਤੇ ਉਸ ਦਿਨ ਮਿੱਟੀ ਦੇ ਗਰਭ ਅੱਗੇ ਇੱਕ ਖੁਸ਼ਬੂ ਨੇ ਨਮਾਜ਼ ਅਦਾ ਕੀਤੀ ਸੀ ਤੇ ਆਪਣੀ ਜੰਜੀਰਾਂ 'ਚ ਜਕੜੀ ਝੋਲੀ ਅਡ ਲਿੱਤੀ ਸੀ ਕਿਉਂਕਿ ਪੁੱਤ ਤਾਂ ਮਾਵਾਂ ਜਾਣਦੀਆਂ ਨੇ ਪਰ ਧਰਤੀ ਦੇ ਰਹਿਬਰ ਦੇਸ਼ ਦੀ ਮਿੱਟੀ ਜਾਣਦੀ ਹੈ ਮੇਰਾ ਬڑا ਜੀ ਕਰਦਾ ਹੈ ਕਿ ਸਮਾਂ ਆਪਣੇ ਅੱਗੇ ਤੁਰਦੇ ਜਾਣ ਦੇ ਪਾਗਲ ਜਨੂਨ ਨੂੰ ਜ਼ਰਾ ਭੁੱਲ ਕੇ ਮੈਨੂੰ ਉਸ ਦਿਨ ਦੇ ਬੁਹੇ ਲੈ ਜਾਵੇ ਜਦ ਤੇਰੀ ਪੁੰਗਰ ਦੀ ਕਣਕ ਵਰਗੇ ਪੋਟਿਆਂ ਨੇ ਆਪਣੇ ਖੇਤ 'ਚ ਕੁਝ ਥੀਲੇ ਗੱਡੇ ਸਨ ਤੇ ਬਾਲ ਵਰੇਸ ਦੇ ਖਡਾਉਣੇ ਖਾਬਾਂ ਨੇ ਬੇਪੁੱਤ ਬਜ਼ੁਰਗ ਜਿੱਡੇ ਹੋ ਕੇ ਲਿੱਤੇ ਸਨ ਬਚਪਨ ਦੇ ਮਖਮਲੀ ਸੁਪਨਿਆਂ ਨੂੰ ਉਸ ਦਿਨ ਤੇਰੇ ਬੋਟ ਕੁ ਜਿੱਡੇ ਸੀਨੇ ਵਿੱਚੋਂ ਬਾਰੂਦ ਦੀ ਬਾਸ਼ਨਾ ਆਈ ਸੀ ਉਸ ਦਿਨ ਜੋਬਨ ਦੀ ਦੁਪਹਿਰ ਪੁੰਗਰ ਦੀ ਸਵੇਰ ਕੋਲੋਂ ਬੜਾ ਸ਼ਰਮਾਈ ਸੀ ਤੇ ਮਿੱਟੀ ਥੱਲੀ ਸੁੱਤੀ ਤੇਰੀ ਦੇਸ਼ ਦੀ ਹਲਕਤ ਤਰਬਕ ਕੇ ਜਾਗੀ ਸੀ ਪਰ ਹਵਾ ਦਾ ਪੈਰਾ ਵੇਖ ਕੇ ਜੰਜੀਰਾਂ ਦੇ ਪਲੰਗ ਤੇ ਫੇਰ ਇੱਕ ਵਾਰ ਜੰਜੀਰਾਂ ਦਾ ਕੱਜਣ ਲੈ ਕੇ ਰੱਬ ਰੱਬ ਕਰਦੀ ਸੌ ਗਈ ਸੀ ਕਿਉਂਕਿ ਜੰਜੀਰੇ ਸਾਹ ਲੈਣ ਵਾਲਿਆਂ ਨੂੰ ਖੰਭਾਂ ਦਾ ਖੌਫ ਹੁੰਦਾ ਹੈ ਉਡਾਨ ਦਾ ਸੁਪਨਾ ਉਹਨਾਂ ਲਈ ਆਪ ਬੁਲਾਈ ਮੌਤ ਹੁੰਦਾ ਹੈ ਪਰ ਇਸ ਮਿੱਟੀ ਥੱਲੇ ਵਸਦੀ ਖਲਕਤ ਵਿੱਚ ਕੁਝ ਐਸੇ ਵੀ ਸਨ ਜੋ ਗੁੰਡੋਆਂ ਦੇ ہمسਾਏ ਬਣਨ ਤੋਂ ਇਨਕਾਰੀ ਸਨ ਜੋ ਆਪਣੀ ਮਿੱਟੀ ਨੂੰ ਆਪਣਾ ਕਹਿਣ ਦੀ ਹਿੰਮਤ ਰੱਖਦੇ ਸਨ ਜੋ ਆਪਣੀ ਅੱਖ ਨੂੰ ਹਾਕਮ ਹਵਾ ਦੀ ਅੱਖ ਦੇ ਉੱਤੇ ਰੱਖਦੇ ਸਨ ਜੋ ਰਿੰਗਣ ਦੀ ਥਾਂ ਮਿਟਣ ਵਿੱਚ ਇਤਬਾਰ ਰੱਖਦੇ ਸਨ ਉਦੋਂ ਤੇਰੀ ਉਮਰ ਸਾਲਾਂ ਦੇ ਕੱਚੇ ਪਏ ਉੱਤੇ ਅਜੇ ਕੁਝ ਕੁ ਕਦਮ ਹੀ ਚੱਲੀ ਹੋਵੇਗੀ ਤੇਰੀਆਂ ਉਡਾਰ ਸੋਚਾਂ ਨੇ ਅਜੇ ਅਰਸ਼ਾਂ ਦੀ ਕੁਝ ਕੁ ਥਾਂ ਹੀ ਮੱਲੀ ਹੋਵੇਗੀ ਜਦ ਇੱਕ ਦਿਨ ਹਵਾ ਦੇ ਪਾਲਤੂ ਜਾਨਵਰਾਂ ਨੇ ਤੇਰੇ ਐਸੇ ਸਾਥੀਆਂ ਲਈ ਇੱਕ ਬਾਗ ਨੂੰ ਬੁਚੜਖਾਨੇ 'ਚ ਤਬਦੀਲ ਕਰ ਦਿੱਤਾ ਗੋਲੀਆਂ ਦੇ ਵਗਾਂ ਨੇ ਜਿਸਮਾ ਦੇ ਖੇਤਾਂ ਦਾ ਉਜਾੜਾ ਕਰਕੇ ਰੱਖ ਦਿੱਤਾ ਤੇਰੀ ਪੂਰੀ ਮਿੱਟੀ ਦਾ ਰੰਗ ਬਦਲ ਕੇ ਧਰ ਦਿੱਤਾ ਉਸ ਬਾਗ ਦੀ ਵਲੂੰਦਰੀ ਹਿੱਕ 'ਚ ਖੁੱਭੀਆਂ ਹੋਈਆਂ ਗੋਲੀਆਂ ਤੇਰੇ ਸੁਪਨਿਆਂ 'ਚ ਆਉਣ ਲੱਗੀਆਂ ਤੇਰੇ ਪੈਰਾਂ ਤੇ ਤੇਰੇ ਹਮਸਾਇਆਂ ਦਾ ਖੂਨ ਟਕਾਉਣ ਲੱਗੀਆਂ ਤੇਰੀਆਂ ਨਸਾਂ 'ਚ ਵਗਦੇ ਲੋਹੇ ਨੂੰ ਚੋਟ ਪਹੁੰਚਾਉਣ ਲੱਗੀਆਂ ਸੂਰਬੀਰਾਂ ਦਾ ਖੂਨ ਵੰਗਾਰ ਪੈਣ ਤੇ ਬਫਰ ਨਦੀਆਂ ਵਾਂਗ ਵਹਿ ਉੱਡਦਾ ਹੈ ਅੱਖਾਂ ਦੇ ਬੂਹੇ ਭੰਨ ਕੇ ਬੇਮੁਹਾਰ ਹੋ ਕੇ ਟਪਕੋਟਦਾ ਹੈ ਤੇ ਫਿਰ ਤੇਰੇ ਖੂਨ ਚ ਵਸੀ ਦਰवेशਾਂ ਦੀ ਖੁਸ਼ਬੂਈ ਨੇ ਤੇਰੇ ਚੋਲੇ ਨੂੰ ਮਰੂਏ ਦੇ ਰੰਗ ਚ ਰੰਗ ਦਿੱਤਾ ਤੇ ਤੂੰ ਆਪਣੀ ਮਾਂ ਕੋਲੋਂ ਦੁਆਵਾਂ ਦੀ ਥਾਵੇਂ ਆਪਣੀ ਮਿੱਟੀ ਦਾ ਤਿਲਕ ਮੰਗ ਲਿੱਤਾ ਪਰ ਮਾਵਾਂ ਦਾ ਦਿਲ ਤਾਂ ਪਾਣੀਆਂ ਨਾਲੋਂ ਵੀ ਪੋਲਾ ਹੁੰਦਾ ਹੈ ਤੇਉ ਤੇਰੇ ਗਲ ਚ ਪਿਆ ਗੇਰੂਏ ਰੰਗ ਦਾ ਬਾਣਾ ਵੇਖ ਕੇ ਅੱਖਾਂ ਥਾਣੀ ਚੋ ਪਿਆ ਮਾਂ ਦਾ ਦਿਲ ਪੱਥਰਾਂ ਦਾ ਵਾਕਫ ਨਹੀਂ ਹੁੰਦਾ ਰੋ ਪਿਆ ਤੇ ਮੈਂ ਸੁਣਿਆ ਤੇਰੇ ਕਿ ਤੇਰੇ ਮਾਪੇ ਇੱਕ ਕੁਖ ਦੇ ਵੇੜੇ ਜਾ ਕੇ ਉਸ ਦੇ ਮਲੂਕ ਹੱਥਾਂ ਤੇ ਸ਼ਗਨ ਦਾ ਰੁਪਈਆ ਧਾਰਾ ਏ ਤੇਰੇ ਬਸੰਤੀ ਚੋਲੇ ਨੂੰ ਇੱਕ ਕੁਖ ਹਵਾਲੇ ਕਰ ਆਏ ਹਮ ਪਰ ਖੁਸ਼ਬੂਆਂ ਦੇ ਵਣਜਾਰੇ ਕੁਖਾਂ ਦਾ ਵਣਜ ਨਹੀਂ ਕਰਦੇ ਮੌਤ ਦੇ ਆਸ਼ਿਕ ਕੁੱਖਾਂ ਨਾਲ ਨਹੀਂ ਵਰਦੇ ਮਿੱਟੀ ਦੇ ਹਰਕਾਰੇ ਕੂਲੀਆਂ ਵੀਣੀਆਂ ਨਹੀਂ ਫੜਦੇ ਬੇਵਾਕ ਤੂਫਾਨ ਫੁਲਕਾਰੀਆਂ ਨਾਲ ਨਹੀਂ ਥੰਮਦੇ ਤੇਰੇ ਪੈਰਾਂ ਨੂੰ ਹੁਣ ਤੱਕ ਤਲਵਾਰਾਂ ਤੇ ਤੁਰਨ ਦੀ ਜਾਂਚ ਆ ਗਈ ਸੀ ਤੇਰੇ ਦਾਰਸ਼ਨਿਕ ਸੋਚ ਤੇਰੀ ਅੱਗ ਵਿੱਚ ਅੰਗਾਰ ਬਣ ਕੇ ਸਮਾ ਗਈ ਸੀ ਤੇਰੀ ਮਿੱਟੀ ਦੇ ਜਾਏ ਇੱਕ ਸੰਤ ਦੇ ਚਿੱਟੀ ਚਾਦਰ ਤੇ ਉਕਰੇ ਬੋਲ ਤੈਨੂੰ ਰਾਸ ਨਾ ਆਏ ਅਮਨ ਦੇ ਚਿੱਟੇ ਹਰਫ ਕਾਲੀ ਹਵਾ ਲਈ ਤੇਰੇ ਰੋਸ ਨੂੰ ਆਵਾਜ਼ ਨਾ ਦੇ ਸਕੇ ਤੇਰੇ ਜੇਠ ਦੀ ਦੁਪਹਿਰ ਵਰਗੇ ਮੁਖੜੇ ਦੇ ਕਦੇ ਮੇਚ ਨਾ ਆ ਸਕੇ ਤੇਰੇ ਹਿਰਦੇ ਚ ਵਸੀ ਅਨਾਰਾਂ ਦੇ ਫੁੱਲਾਂ ਰੰਗੀ ਆਤਿਸ਼ ਨੂੰ ਕਦੇ ਨਾ ਪਾ ਸਕੇ ਤੇਰੇ ਜੋਗੀਏ ਕਦਮਾਂ ਨੂੰ ਬਾਰੂਦ ਦਾ ਰਸਤਾ ਪਾ ਗਿਆ ਤੇਰਾ ਰੋਸ ਗੋਲੀਆਂ ਦੇ ਪਿੱਤਲ ਚ ਸਮਾ ਗਿਆ ਤੇ ਫਿਰ ਬੰਦੂਕਾਂ ਤੇਰੇ ਹੱਥਾਂ ਦੇ ਮਨਾਰਿਆਂ ਤੇ ਚੜ ਕੇ ਹਵਾ ਨੂੰ ਆਪਣੀਆਂ ਗੱਲਾਂ ਸੁਣਾਉਣ ਲੱਗੀਆਂ ਤੇਰੇ ਰੋਸ ਨੂੰ ਤੇਰੇ ਦਿਲ ਦੇ ਹੱਥੋਂ ਖੋ ਕੇ ਅੱਗ ਦੀ ਜ਼ੁਬਾਨ ਚ ਤਰਾਨੇ ਗਾਉਣ ਲੱਗੀਆਂ ਪਰ ਬੰਦੂਕਾਂ ਤੇਰੀ ਸੋਚ ਨੂੰ ਤੇਰੀ ਜ਼ੁਬਾਨ ਕੋਲੋਂ ਨਾ ਹੋ ਸਕੀਆਂ ਬੰਦੂਕਾਂ ਆਪਣੀ ਆਵਾਜ਼ ਚ ਤੇਰੀ ਆਵਾਜ਼ ਨਾ ਡੁੱਬ ਹੋ ਸਕੀਆਂ ਤੇ ਫਿਰ ਉਦਾਂ ਹੀ ਹੋਣ ਲੱਗਾ ਜਿੱਦਾਂ ਤੂੰ ਚਾਹੁੰਦਾ ਸੀ ਤੇ ਬੰਦੂਕਾਂ ਦੇ ਬੋਲਾਂ ਨਾਲ ਹਵਾ ਦੇ ਕੰਨ ਛਲਣੀ ਹੋਣ ਲੱਗੇ ਹਵਾ ਦੇ ਜਿਗਰ ਚ ਥੋਰਾ ਦੇ ਖੇਤ ਮੁਸਕਾਉਣ ਲੱਗੇ ਤਦ ਫਿਰ ਹਵਾ ਦੇ ਠੇਕੇਦਾਰ ਤੇਰੇ ਨਾਂ ਦਿਵਾਲੇ ਹਵਾ ਦੇ ਵਾਵ ਰੋਲੇ ਬਣਾਉਣ ਲੱਗ ਪਏ ਤੇਰੀ ਆਵਾਜ਼ ਤੇ ਸ਼ਰੀਕਾਂ ਦੇ ਪੁੱਤਾਂ ਵਾਂਗ ਕਢਾਉਣ ਲੱਗ ਪਏ ਪਰ ਵਾਵ ਰੋਲਿਆਂ ਦੀ ਔਕਾਤ ਤੀਲਿਆਂ ਤੱਕ ਹੀ ਹੁੰਦੀ ਹੈ ਬਰਗਦਾਂ ਤੱਕ ਨਹੀਂ ਹੁੰਦੀ ਵਾਵ ਰੋਲਿਆਂ ਦੀ ਕੰਬਣੀ ਮਿੱਟੀ ਨੂੰ ਛੇੜਦੀ ਹੈ ਪੱਥਰਾਂ ਨੂੰ ਨਹੀਂ ਛੇੜਦੀ ਤੇ ਤੂੰ ਜੋਗੀਆਂ ਵਾਂਗ ਮਸਤ ਹੋ ਕੇ ਤਲਵਾਰਾਂ ਦੇ ਠੰਡੇ ਵਣਾਂ ਨੂੰ ਮੌਤ ਦਾ ਨਿਗਮਾਣ ਦਾ ਤੁਰਦਾ ਗਿਆ ਤੇਰੀ ਮਿੱਟੀ ਦਾ ਰੋ ਤੇਰੇ ਲਫ਼ਜ਼ਾਂ ਚ ਘੁਲਦਾ ਗਿਆ ਫਿਰ ਦੱਸਦੇ ਨੇ ਕਿ ਇੱਕ ਦਿਨ ਤੂੰ ਹਵਾ ਦੇ ਦਰਬਾਰ ਨੂੰ ਹਲੂਣ ਕੇ ਰੱਖ ਦਿੱਤਾ ਉਸ ਦੇ ਹੰਕਾਰੇ ਕੰਨਾਂ ਨੂੰ ਆਪਣੀ ਮਿੱਟੀ ਦੀ ਆਵਾਜ਼ ਨਾਲ ਝੰਜੋੜ ਕੇ ਰੱਖ ਦਿੱਤਾ ਤੇ ਫਿਰ ਬਿਰਖਾਂ ਵਾਂਗ ਖੜੇ ਹੋ ਕੇ ਆਪਣੇ ਹੱਥਾਂ ਵਿੱਚ ਹਵਾ ਕੋਲੋਂ ਹੱਥ ਕੜੀਆਂ ਪਵਾ ਲਈਆਂ ਤੇ ਕੈਦ ਦੇ ਡਰਾਵੇ ਦੀਆਂ ਦਿਨ ਦਿਹਾੜੇ ਖਿੱਲੀਆਂ ਉੱਡ ਗਈਆਂ ਤਾਰੀਖ ਅੱਜ ਤੱਕ ਯਾਦ ਕਰਦੀ ਹੈ ਕਿਵੇਂ ਹਵਾ ਦੀ ਕਚਹਿਰੀ 'ਚ ਤੋਂ ਬਾਜਾਂ ਦੇ ਬਿਆਨ ਦਿੱਤੇ ਸਨ ਤੇ ਹਵਾ ਦੇ ਮੁਨਸਫਾਂ ਦੇ ਜਿਗਰ چیر ਕੱਤੇ ਸਨ ਤੇਰੀ ਧਰਤੀ ਦੀ ਖੁਸ਼ਬੂ ਤੇਰੇ ਜ਼ੁਬਾਨ ਦੇ ਫੁੱਲ 'ਚੋਂ ਡੁੱਲ ਡੁੱਲ ਪੈਂਦੀ ਸੀ ਤੇਰੀ ਸੋਚ ਦੀ ਪਕਿਆਈ ਤੇਰੇ ਹੋਠਾਂ ਚੋਂ ਉਮੜ ਮੁੜ ਕੇ ਵਹਿੰਦੀ ਸੀ ਤੈਨੂੰ ਮੌਤ ਨਾਲ ਸ਼ਰਾਰਤਾਂ ਕਰਦੇ ਵੇਖ ਕੇ ਹਵਾ ਦੀਆਂ ਜੀਬਾਂ ਦੰਦਾਂ ਹੀਟ ਕਟੀਆਂ ਗਈਆਂ ਤੇਰੇ ਸੁਨਹਿਰੀ ਲੋ ਵਿੱਚ ਹਵਾ ਦੀ ਕੀਤੀ ਰਾਤ ਦੀਆਂ ਨੀਂਦਰਾਂ ਚੱਕੀਆਂ ਗਈਆਂ ਫਿਰ ਹਵਾ ਦੇ ਮੁਨਸਫਾ ਨੇ ਜਦ ਤੇਰੇ ਹੱਥਾਂ ਵਿੱਚ ਫਾਂਸੀ ਦੀ ਸੁਗਾਤ ਫੜਾਈ ਤਾਂ ਤੇਰੇ ਚਿਹਰੇ ਦੀ ਲਾਲੀ ਵੇਖੀ ਨਹੀਂ ਸੀ ਜਾਂਦੀ ਤੇਰੇ ਨੈਣਾ ਚੋਂ ਡੁੱਲਦੀ ਸ਼ੁਕਰਗੁਜ਼ਾਰੀ ਤੇਰੀ ਧਰਤੀ ਕੋਲੋਂ ਤੱਕੀ ਨਹੀਂ ਸੀ ਜਾਂਦੀ ਮੈਂ ਤਾਂ ਇਹ ਵੀ ਸੁਣਿਆ ਹੈ ਕਿ ਜਦ ਮੌਤ ਕਿਸੇ ਮਹਿਬੂਬ ਵਾਂਗ ਤੇਰੇ ਤੋਂ ਕੁਝ ਕੁ ਪਲਾਂ ਦੇ ਪੈਂਡੇ ਤੇ ਖੜੀ ਤੈਨੂੰ ਨਿਹਾਰ ਰਹੀ ਸੀ ਤਾਂ ਤੂੰ ਉਹਦੇ ਹੁਸਨ ਦੀ ਬਜਾਏ ਆਪਣੇ ਇੱਕ ਸਾਥੀ ਦੇ ਲਿਖੇ ਲਫ਼ਜ਼ਾਂ 'ਚੋਂ ਆਪਣੇ ਨਕਸ਼ਤ ਲਾਸ਼ ਰਿਆ ਸੀ ਤੂੰ ਕੁਝ ਸ਼ਨਾ ਦਾ ਮਹਿਮਾਨ ਆਪਣੀ ਸੋਚ ਨੂੰ ਲਾੜਿਆਂ ਵਾਂਗ ਸ਼ਿੰਗਾਰ ਰਿਆ ਸੀ ਤੂੰ ਕਿਹਦਾ ਸੀ ਵੀਰ ਤੂੰ ਕਿਹਦਾ ਸੀ ਤੇ ਫਿਰ ਕੁਝ ਕੁ ਪਲਾਂ ਪਿੱਛੋਂ ਤੂੰ ਤੇ ਤੇਰੀਆਂ ਬਾਹਾਂ ਵਰਗੇ ਦੋ ਸਾਥੀ ਹਵਾ ਦੀ ਕਤਲਗਾਹ ਵਿੱਚ ਫੰ ਗਲਾਂ ਚ ਫਾਂਸੀ ਦੇ ਕੰਠੇ ਪਾ ਕੇ ਆ ਗਏ ਤੇ ਫਿਰ ਪਤਾ ਨਹੀਂ ਚੱਲਿਆ ਕਦ ਤੁਸੀਂ ਕਜ਼ਾ ਦੀਆਂ ਬਾਹਾਂ ਵਿੱਚ ਪਾਣੀ ਦੇ ਵਾਂਗ ਸਮਾ ਗਏ ਪਰ ਹਵਾ ਦੇ ਯੁੱਗ ਕੋਲੋਂ ਬਹੁਤੀ ਧੀਰ ਤੇਰੇ ਸੁਫਨੇ ਕੁਝ ਨਹੀਂ ਉਮਰ ਦਾ ਭਾਰ ਨਾ ਚੁੱਕਿਆ ਗਿਆ ਤਾਰੀਖ ਦੇ ਪੰਨਿਆਂ ਤੇ ਹਵਾ ਦਾ ਪਾਪ ਕੋਲਿਆਂ ਨਾਲ ਲਿਖਿਆ ਗਿਆ ਤੇ ਹਵਾ ਆਪਣੇ ਪਾਪ ਨੂੰ ਮੋਢਿਆਂ ਤੇ ਚਾਈ ਸਮੁੰਦਰੋਂ ਪਾਰ ਆਪਣੀ ਗੋਰੀ ਧਰਤੀ ਤੱਕ ਹਫਦੀ ਹੋਈ ਪਹੁੰਚ ਗਈ ਤੇਰੀ ਮਿੱਟੀ ਦੇ ਗਲ ਚ ਪਈ ਜ਼ੰਜੀਰਾਂ ਦੀ ਗਾਨੀ ਸਦਾ ਲਈ ਉਤਰ ਗਈ ਹੁਣ ਰੋਜ਼ ਜਦ ਮੌਨ ਧਰ ਕੇ ਬੈਠੀ ਸ਼ਾਮ ਦਾ ਰੰਗਦਾਰ ਕੰਡਾ ਮੁਸਕਾਉਂਦਾ ਹੈ ਜਾਂ ਪੌ ਫੁੱਟੇ ਤੇਰਾ ਚਿਹਰਾ ਜਦ ਪੂਰਬ ਦਾ ਓਲਾ ਹਟਾਉਂਦਾ ਏ ਤਾਂ ਮੈਨੂੰ ਹਵਾ ਦੀ ਕੈਦ ਚ ਹੱਸੇ ਉਸ ਰੁੱਖ ਦਾ ਚੇਤਾ ਆਉਂਦਾ ਏ ਤੇਰੀ ਮਿੱਟੀ ਦਾ ਅੱਜ ਹਰ ਰੁੱਖ ਮੁਸਕਰਾਉਂਦਾ ਏ ਤੇਰੀ ਮਿੱਟੀ ਦਾ ਅੱਜ ਹਰ ਰੁੱਖ ਮੁਸਕਰਾਉਂਦਾ ਏ ਧੰਨਵਾਦ